जी अस्सलाम वालेकुम दोस्तों, की हाल चाल है जी? सब का खैर खरीयत है, ठीक ठाक हो? आ जाओ सारे वीर, अज तुहाडा मैं गलबात कराना पाकिस्तान के सारे स्टार जिहड़े वर्ल्ड कप लगा लाहौर के कज़ाफी स्टेडियम पंजाब स्पोर्ट्स बोर्ड के सारे प्लेयर मौजूद ने। आ जाओ सारे, आ जाओ वीर, सारे वेलकम हो गया जी, सारे का वेलकम वेलकम। साढ़े पावर गुजर भाई सजाद गुजर साहब ट्रेनिंग कर रहे ने, नाल जफर इकबाल चैनी। क्या हाल चैनी भाई, ठीक ठाक हो? राधी बाधी जी, कैम सेहत भी है? ठीक है, कैम दैम हो? दुआ ने सारे वीर, इंशाल्लाह वर्ल्ड कप दुल तैयारियां ने, इंशाल्लाह जी, इंशाल्लाह सारे वीर की दुआ नाल कैम है जी, सारे वीर दुआ करो पाकिस्तान वास्ते जी। जी माशाल्लाह जी, आमीन, अल्लाह पाक सलामत रखे। सजाद गुजर साहब सलाम अलैकुम जी। जी वालेकुम सलाम सर जी, कैंप लगा इस वक्त कबड्डी शान पंजाबियों का लाइव है, तुम की कहना चाहोगे आवाम को? वर्ल्ड कप कब तो शुरू हो रहा, ट्रेनिंग कैसी है? वर्ल्ड कप का तकरीबन 70% लोगों को पता चल ही गया हूँ, बाकी कबड्डी शान पंजाबियों के नाल रिलेटेड ने जी जी, उन्हें सारे प्यार भरा सलाम करने हैं जी जी, तो असं उन्हें सारे मैसेज देना चाहवागे कि 9 फरवरी तो 16 फरवरी वर्ल्ड कप हो रहा है जी, तो कुछ मैच पाकिस्तान के अपना फैसलाबाद शहर च होंगे जी, कुछ मैच इस ग्राउंड के होंगे पंजाब स्टेडियम, गुजरात भी एक दो मैच होंगे जी, तो असं सारे कहोंगे कि पहुँचन जी, तो मैच का नज़ारा लैन जी। इंडिया की टीम भी बहुत अच्छी टीम आ रही है, हार जीत ये गेम का हिस्सा ही, वक्त तो पहले कुछ नहीं कह सकते, ठीक है, स्ट्रगल होए जी। बहुत मेहरबानी भाई सजाद साहब, सलामत रहो, अल्लाह पाक तुहानू इज्जत बख्शे जी। इधर फ्लाइंग फ्लाइंग हॉर्स शहजाद अकमल डोगर जिहड़ा इस वक्त सानू नज़र आ रहा है, शहजाद अकमल डोगर वीर जी, उन्हां तुहाडी गपशप कराने आ। सारे पहुंचो जी, इत्थे आके मिलो प्लेयरां नूं, सारे गपशप करो, भाई वेखो स्पेशल टीम वास्ते आए ने ते इहनां नूं पहचान लिया, बहुत मेहरबानी, शुक्रिया। फोटो सैशन करो जनाब, फोटो सैशन करो, थैंक यू सो मच। और इधर साढ़े कोल साढ़े टाइगर पहलवान शफीक चिश्ती साहब, सलाम अलैकुम मेरी तरफ कल, सब आप सब ठीक है? कबड्डी शान पंजाबी शफीक चिश्ती साहब, तुसी लाइव हो, की पैगाम? कमो पे 3000 बंदा वेख रहा जी, वर्ल्ड कप के बारे थोड़ा विचार साझे कर दियो। मैं यही कहना चाहूंगा कि पाकिस्तान में बहुत बड़ा मेगा इवेंट होने जा रहा है, तो इसमें हमारे जितनी भी कबड्डी लवर हैं, जितने भी हैं, उनको चाहिए कि ग्राउंड में अप्रिशिएट करें, आके ग्राउंड में भी प्लेयर्स को भी और आने वाले फॉरनर लोगों को भी, ताकि उनमें एक अच्छा मैसेज और पॉजिटिव मैसेज है, ताकि हम पाकिस्तान का एक इमेज जिस हिसाब से लोग बाहर जानते हैं, उस हिसाब से उनको पता चले कि पाकिस्तान एक पुरअमन और मोहब्बत करने वाला मुल्क है। क्या बात है शफीक चीज साहब, थैंक यू सो मच, बहुत बहुत शुक्रिया। कमर भट्ट साहब की हाल है, खैरियत है? राधीबाजी और ट्रेनिंग किदा जा रही थोड़ी? बहुत वधिया ट्रेनिंग जा रही। किन्ने दिन हो गए कैंप दे विच? कैंप भाई 2 महीने चल रहा है, पहले कैंप सा। अच्छा 9 तरीक तो मैच शुरू हो रहे ने, की कहना चाहोगे? इंडिया दी टीम टफ नजर आ रही, कनाडा दी बहुत टफ नजर आ रही, लेकिन असी वेट कर रहे हैं इंडिया टीम आवे, इसे नाल खेडी इंशाल्लाह जीती होगी। हाय हाय हाय, ते आवाम नु की मैसेज देना चाहोगे? होम होम आके पहुंचे, साडे वल मैसेज है साडे वीडियो भरावां नु के होम होम आके पहुंचो, पाकिस्तान च बहुत मेगा इवेंट हो रहा है जी, सारे ही आके जी। बहुत मेहरबानी, शुक्रिया शुक्रिया जी, थैंक यू। इधर जी साडा वीर शहजाद अकमल डोगर, डोगर भाई की हाल है? वालेकुम सलाम, ठीक हो? राजी बाजी हो? तुसी इस वक्त कबड्डी शान पंजाबियों का लाइव हो, कमो पेज तुम 3000-3500 बंदा वेख रहा, की कहना चाहोगे वर्ल्ड कप के बारे? पहले तो सारे वीर सलाम अलैकुम, पहली बार वर्ल्ड कप हो रहा जी पाकिस्तान, बहुत बड़ा इवेंट है, तो माजी से जड़िया भी कोई कमियां कुताइया हुई हैं, इंशाल्लाह हर की वधिया मेहनत लगी है जी, तो दूर करने की कोशिश करा सारे वीर दुआ करे। अच्छा कमेंट आ रहे हैं थले, जैसे इंडिया तुम उड़ उड़ के कबड्डिया पाइया से, ऐतकी भी पाओगे इतने थले, लोग काफी पुछ रहे हैं, कोशिश करा तो वधिया पावे। चलो मेहरबानी जी, फैन तुहाडी उम्मीद ते पूरा उतरन, शुक्रिया शुक्रिया जनाब, थैंक यू। होर वीर जी, मैं थोड़ा वीर अबरार हीरा कबड्डी कमेंटेटर है जी, शानी बसरा साहब, शानी भाजी की हाल है? ठीक ठाक हो? राधी बाधी हो? ठीक ठाक भाजी, तुम? अल्लाह का करम दुआव, वर्ल्ड कप आ रहा, की कहना चाहोगे जी आवाम नूं? कबड्डी शान पंजाबियों का लाइव हो तुसी, इंशाल्लाह ताला जी, इंडिया की टीम आ रही है, बाकी कंट्री भी आ रही, ताड़ी तैयारी कितना कायम हो पूरे? इंशाल्लाह ताला, अल्लाह दे हुक्म नाल सानू बेसब्री नाल इंतजार है, इंडिया आवे दूजे मुल्क आऊं। आए जी शानी साहब, क्या बात है जी, आई शानी बसरा आ गया जी, साडा शदादा वीर भाई बासत, की हाल है जी? राधी बाजी हो? ठीक हो? तैयारी शारी किदा जा रही जी? तैयारी 2 महीने हो गया, बहुत तगड़ी की थी, 2 महीने बहुत ज्यादा तैयारी ली। केड़ी टीम का ज्यादा वेट करते पे हो, इंडिया का कैनेडा का, केड़ी टीम का खेलना ज्यादा पसंद करते हो? इंडिया नाल ही पसंद करांगे। अच्छा जी, सारे प्लेयरों की ख्वाहिश है जी कि इंडिया के नाल असीं खेलना पसंद करांगे जी, ते अपने कमेंट दिओ
ਕਿਹੜੇ ਪਲੇਅਰ ਮੈਂ ਸਾਹਮਣੇ ਲੈ ਕੇ ਆਵਾਂ ਸਕਰੀਨ ਦੇ ਵਿੱਚ, ਸਾਰੇ ਮੌਜੂਦ ਨੇ। ਭਾਈ ਜ਼ੁਲਕਰ ਮੈਨ ਨੇ, ਵਾਈਟ ਗ੍ਰੇਸ ਕਿਊਟ ਪਲੇਅਰ, ਇਹ ਅਲੀ ਵੜੈਦ ਜੀ ਗੁਜਰਾਤ ਵਾਲਾ। ਅਲੀ ਬਾਈ ਕੀ ਹਾਲ ਹੈ ਜੀ? ਅਲਹਮਦੁਲਿਲਾ ਜ਼ਰਾ ਉੱਚਾ ਬੋਲੋਗੇ ਥੋੜ੍ਹੇ ਜੀ? ਠੀਕ ਹੋ ਰਾਜ਼ੀ ਬਾਜ਼ੀ ਹੋ? ਜੀ ਅਲਹਮਦੁਲਿਲਾ ਠੀਕ, ਦੁਆਵਾਂ ਤੁਹਾਡੀ। ਅੱਛਾ, ਤੁਸੀਂ ਲਾਹੌਰ ਕੈਂਪ ਦੇ ਵਿੱਚ ਹੋ ਅਤੇ ਟੀਮਾਂ ਸਾਰੀਆਂ ਆ ਰਹੀਆਂ ਨੇ 9 ਤਰੀਕ ਨੂੰ, ਮਾਸ਼ਾਅੱਲਾ ਪਹਿਲਾ ਮੈਚ, ਕੀ ਕਹਿਣਾ ਚਾਹੋਗੇ ਵਰਲਡ ਕੱਪ ਦੇ ਬਾਰੇ, ਟੀਮਾਂ ਦੇ ਬਾਰੇ? ਜੀ ਬੜਾ ਵੱਡਾ ਈਵੈਂਟ ਹੋ ਰਿਹਾ ਸਾਡੇ ਪਲੇਅਰਾਂ ਵਾਸਤੇ, ਬੜੀ ਖੁਸ਼ੀ ਹੈ ਕਬੱਡੀ ਵਾਲਿਆਂ ਵਾਸਤੇ ਜੀ, ਬੜੀ ਵੱਡਾ ਇਜ਼ਾਜ਼ ਹੈ ਜੀ। ਔਰ ਸਾਡੀ ਕਬੱਡੀ ਇਸ ਵਰਲਡ ਕੱਪ ਨੇ ਬਹੁਤ ਉੱਤੇ ਖੜਨੀ ਹੈ, ਪਿੰਡਾਂ ਲੈਵਲਾਂ ਦੀ ਕਬੱਡੀ ਹੈ ਜਿਹੜੀ ਹੁਣ ਸ਼ਹਿਰਾਂ 'ਚ ਟੀਵੀਆਂ 'ਤੇ ਚੱਲੇ ਦੀ ਇਨਸ਼ਾਅੱਲਾ ਜੀ। ਅੱਛਾ, ਸਾਰੀਆਂ ਟੀਮਾਂ ਆ ਰਹੀਆਂ ਨੇ, ਕੈਨੇਡਾ ਆ ਰਹੀ ਹੈ, ਉਸ ਤੋਂ ਬਾਅਦ ਨਾਈਜੀਰੀਆ ਦੀ ਟੀਮ ਆ ਰਹੀ ਹੈ, ਇਰਾਨ ਦੀ ਟੀਮ ਆ ਰਹੀ ਹੈ, ਅਮਰੀਕਾ ਦੀ ਆ ਰਹੀ ਹੈ, ਅਤੇ ਕਿਹੜੀ ਟੀਮ ਦਾ ਤੁਹਾਨੂੰ ਬੇਸਬਰੀ ਨਾਲ ਇੰਤਜ਼ਾਰ ਹੈ ਕਿ ਉਹ ਟੀਮ ਆਵੇ ਅਤੇ ਚੱਸ ਆਉਣੀ ਸਾਨੂੰ ਖੇਡਣ ਦੀ? ਵੀਰਾਂ ਨੂੰ ਪਤਾ ਹੈ ਕਿ ਇੰਡੀਆ ਦਾ ਸਾਨੂੰ ਆਏ ਸਬਰੀ ਨਾਲ ਇੰਤਜ਼ਾਰ ਹੈ, ਔਰ ਇਨਸ਼ਾਅੱਲਾ ਉਹਨਾਂ ਨਾਲ ਮੁਕਾਬਲਾ ਵੀ ਹੋਵੇਗਾ। ਔਰ ਜੀ ਇੰਡੀਆ ਵਾਲੇ ਵੀਰ ਸਾਡੇ ਇਸ ਵਕਤ ਮੈਂ ਵੇਖ ਰਿਹਾ ਵਾਂ, ਸੀਰਾ ਹੋ ਗਿਆ ਜੀ, ਬਹੁਤ ਮਿਹਰਬਾਨੀ, ਇੰਡੀਆ ਤੋਂ ਸਿੱਖ ਵੀਰ ਸਾਨੂੰ ਵੇਖ ਰਹੇ ਨੇ, ਆਪਣੀ ਟੀਮ ਤਿਆਰ ਕਰ ਲਓ ਜੀ ਤਗੜੀ ਦੀ, ਐਤਕੀ ਟੱਸਲ ਦੇ ਮੈਚ ਹੋਣੇ ਨੇ। ਜਾਬਰ ਕੰਬੋ ਫਾਸਟ ਐਂਡ ਫਿਊਰੀਅਸ ਮੇਰਾ ਸ਼ਹਿਜ਼ਾਦਾ ਵੀਰ, ਜਾਬਰ ਬਾਈ ਕੀ ਹਾਲ ਹੈ ਤੇਰਾ? ਤਾਂ ਉਹ ਠੀਕ ਠਾਕ ਬਾਈ, ਸ਼ੁਕਰ ਅੱਲਾਹ ਦਾ, ਸਿਹਤ ਵੀ ਹੈ ਠੀਕ ਹੈ ਤੁਹਾਡੀ? ਅੱਛਾ, ਵਰਲਡ ਕੱਪ ਦੇ ਬਾਰੇ ਕੀ ਕਹਿਣਾ ਚਾਹੋਗੇ ਆਪਣੇ ਫੈਨਸ ਨੂੰ? ਵਰਲਡ ਕੱਪ ਬਹੁਤ ਅੱਛਾ ਹੋਣ ਜਾ ਰਿਹਾ ਹੁਣ ਲੱਗਾ ਵਾ ਜੀ, ਅਤੇ ਸਾਰੇ ਵੀਰ ਸਾਡੇ ਭੈਣ ਭਰਾ ਜਿੰਨੇ ਵੀ ਵੀਰ ਸਾਡੇ ਇਸ ਮੈਚ ਨੂੰ ਦੇਖ ਰਹੇ ਆ, ਠੀਕ ਹੈ ਨਾ, ਉਹ ਸਾਡੇ ਬਾਰੇ ਦੁਆਵਾਂ ਕਰਨ, ਪਾਕਿਸਤਾਨ ਵਾਲੀ ਇਕੱਲਾ ਪਾਕ ਸਾਨੂੰ ਜਿੱਤ ਨੂੰ ਫਤਿਹ ਕਰੇ ਜੀ, ਅਤੇ ਅਸੀਂ ਚੰਗਾ ਤਰ੍ਹਾਂ ਦਾ ਮੈਚ ਵਿਖਾਵਾਂਗੇ। ਇੰਡੀਆ ਵਾਸਤੇ ਬਿਲਕੁਲ ਤਿਆਰ ਹੋ? ਇੰਡੀਆ ਬਾਰੇ ਕਾਇਮ ਹੈ ਅੱਲਾ, ਪੂਰੇ ਕਾਇਮ ਹੋ, ਦੁਆਵਾਂ। ਚਲੋ ਜੀ, ਦੁਆ ਕਰਿਓ ਜੀ ਸਾਰੇ ਵੀਰ, ਦੁਆ ਕਰਿਓ ਕਿ ਇੰਡੀਆ ਵਾਸਤੇ ਟੀਮ ਪੂਰੀ ਕਾਇਮ ਦਾਇਮ ਰਹੇ, ਇੰਜ ਹੀ ਰਹੇ, ਸਲਾਮਤ ਰਹੇ। ਅਤੇ ਬਾਕੀ ਵੀਰ ਜੀ, ਮੁਸ਼ਰਫ ਭਾਈ ਅੱਜ ਨਹੀਂ ਆਏ ਮੇਰੇ ਖਿਆਲ ਨਾਲ ਟ੍ਰੇਨਿੰਗ ਦੇ ਵਿੱਚ, ਇੱਥੇ ਨਜ਼ਰ ਨਹੀਂ ਆ ਰਹੇ, ਤੁਹਾਡੀ ਮਹਿਮਾਨੇ ਜੱਟ ਨਾਲ ਲਾਲੇ ਬੈਦੁੱਲਾ ਨਾਲ ਔਰ ਮੁਸ਼ਰਫ ਨਾਲ ਗੱਲ ਕਰਨ ਨਜ਼ਰ ਆ ਗਏ ਮੈਨੂੰ, ਸਾਹਮਣੇ ਖਲੋਤੇ ਨੇ। ਅੱਛਾ ਜੀ, ਤਬੱਸਮ ਗੋਂਦਲ ਸਾਹਿਬ, ਸ਼ੁਕਰੀਆ ਜਨਾਬ, ਉਮਰ ਏਐਸ ਐਮ ਵਕਾਰ ਬਸਰਾ, ਵੀਰ ਜੀ ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਹੜੇ ਜਿਹੜੇ ਵੀਰ ਪਾਕਿਸਤਾਨ ਦੇ ਸਬਜ਼ ਪਰਚਮ ਨਾਲ ਪਿਆਰ ਕਰਦੇ ਨੇ, ਬਰਾਏ ਮਿਹਰਬਾਨੀ ਉਹ ਵੀਡੀਓ ਸ਼ੇਅਰ ਕਰ ਦਿਓ ਜੀ, ਕਿ ਡੋਲੇ ਫੜਕਣ ਮੁੰਡਿਆਂ ਦੇ ਮੈਚ ਕਬੱਡੀ ਦੇ ਹੋਣੇ, ਸਿੰਘ ਫਸਨੇ ਕੁੜੀਆਂ ਦੇ ਖੜਕੇ, ਵੇਖੂ ਕੁੱਲ ਜ਼ਮਾਨਾ, ਕੱਪ ਉਹੀ ਚੁੱਕਣਗੇ ਜਿਨ੍ਹਾਂ ਦੇ ਡੋਲਿਆਂ ਦੇ ਪੱਟਾਂ ਵਿੱਚ ਜਾਣਾ। ਵਰਲਡ ਕੱਪ ਦੇ ਪਤਾ ਲੱਗਣਾ ਕਿਹਦੇ ਡੋਲਿਆਂ 'ਚ ਦਮ ਹੈ, ਕਿਹਦੇ ਪੱਟਾਂ ਵਿੱਚ ਜਾਣ, ਕਿਹਨੇ ਖਾਧੀਆਂ ਖੁਰਾਕਾਂ, ਚੁੰਘੀਆਂ ਨੇ ਬੂਰੀਆਂ, ਮਾਂ ਨੇ ਖਵਾਈਆਂ ਕੁੱਟ ਕੁੱਟ ਚੂਰੀਆਂ। ਇਨਸ਼ਾਅੱਲਾ ਵਰਲਡ ਕੱਪ ਕਿਹਦੀ ਝੋਲੀ 'ਚ ਪਏਗਾ ਇਹ ਵਕਤ ਦੱਸੇਗਾ, ਇਸ ਤੋਂ ਪਹਿਲੇ ਅਸੀਂ ਕੁਛ ਨਹੀਂ ਕਹਿ ਸਕਦੇ ਕਿਉਂਕਿ ਟੀਮਾਂ ਸਾਰੀਆਂ ਟਫ ਨੇ, ਲੇਕਿਨ ਸਾਡੀ ਦਵਾ ਹੈ ਕਿ ਅੱਲਾ ਪਾਕ ਦੇ ਕਰਮ ਦੇ ਨਾਲ ਸਾਡਾ ਪਾਕਿਸਤਾਨ ਦੇ ਵਿੱਚ ਝੋਲੀ ਦੇ ਵਿੱਚ ਮੈਚ ਪਵੇ, ਔਰ ਇਨਸ਼ਾਅੱਲਾ ਪੂਰੀ ਦੁਨੀਆ ਨੂੰ ਪਤਾ ਲੱਗੇ ਕਿ ਪਾਕਿਸਤਾਨ ਨੂੰ ਕਬੱਡੀ ਨਾਲ ਪਿਆਰ ਹੈ। ਤੁਸੀਂ ਸਾਰੇ ਵੀਰ ਇਹ ਕੰਮ ਕਰੋਗੇ, ਸਿਰਫ ਵੀਡੀਓ ਸ਼ੇਅਰ ਕਰੋਗੇ। ਮਲਕ ਸਾਹਿਬ ਕੀ ਹਾਲ ਹੈ, ਖੈਰੀਅਤ ਹੈ ਰਾਜੀ ਬਾਜੀ ਹੋ? ਇਹ ਜੀ ਸਭ ਤੋਂ ਘੈਂਟ ਜਾਫੀ ਸਾਡਾ ਮਲਕ ਭਾਈ ਜੀ, ਇੰਡੀਆ ਦੇ ਵਾਸਤੇ ਬਿਲਕੁਲ ਤਿਆਰ ਹੋ, ਇਨਸ਼ਾਅੱਲਾ ਜੀ, ਬਾਕੀ ਟੀਮਾਂ ਵਾਸਤੇ ਵੀ ਤਿਆਰ ਹੋ, ਇਨਸ਼ਾਅੱਲਾ ਜੀ। ਜੀ ਬਹੁਤ ਮਿਹਰਬਾਨੀ, ਸ਼ੁਕਰੀਆ ਜੀ। ਅਸਲਾਮ ਵਾਲੇਕੁਮ ਸਾਜਦ ਭਾਈ, ਕੀ ਹਾਲ ਹੈ, ਖੈਰੀਅਤ ਰਾਜੀ ਬਾਜੀ ਹੋ? ਜੀ ਕਬੱਡੀ ਸ਼ਾਨ ਪੰਜਾਬੀਆਂ, ਤੁਸੀਂ ਇਸ ਵਕਤ ਲਾਈਵ ਹੋ, ਵਰਲਡ ਕੱਪ ਦੇ ਬਾਰੇ ਕੀ ਕਹਿਣਾ ਚਾਹੋਗੇ? ਤੁਹਾਨੂੰ ਪੁੱਛਾਂ ਜੀ, ਮੈਂ ਜਿਹੜਾ ਛੋਟਾ ਹਾਂ, ਥੋੜ੍ਹਾ ਜਿਹਾ ਦੱਸ ਦਿਓ। ਹਾਂਜੀ ਠੀਕ ਹੈ, ਮਾਸ਼ਾਅੱਲਾ, ਇੰਡੀਆ ਵਾਸਤੇ ਰੈਡੀ ਹੋ? ਹਾਂਜੀ। ਬਾਕੀ ਟੀਮਾਂ ਵਾਸਤੇ ਵੀ ਤਗੜੇ ਹੋ? ਬਿਲਕੁਲ ਤਗੜੇ ਜੀ, ਪੂਰੀ ਤਿਆਰੀ ਦੇ ਵਿੱਚ ਹੋ? ਫੁੱਲ ਜੀ। ਇੱਧਰ ਮੇਰੇ ਨਾਲ ਕਪਤਾਨ ਭਾਈ ਮੁਹੰਮਦ ਇਰਫਾਨ ਮਾਨਾ ਜੱਟ ਸਾਹਿਬ, ਸਲਾਮ ਅਲੈਕੁਮ। ਹਾਂਜੀ ਵਾਲੇਕੁਮ ਸਲਾਮ, ਠੀਕ ਠਾਕ ਹੋ ਰਾਜੀ ਬਾਜੀ ਹੋ? ਜੀ ਵਰਲਡ ਕੱਪ ਦੇ ਬਾਰੇ ਕੀ ਕਹਿਣਾ ਚਾਹੋਗੇ ਇਸ ਵਕਤ, ਪੂਰੀ ਦੁਨੀਆ ਲਾਈਵ ਆਪਾਂ ਨੂੰ ਤੱਕ ਰਹੀ ਹੈ? ਵਰਲਡ ਕੱਪ ਦੇ ਬਾਰੇ ਜੀ ਮੈਂ ਆਪਣੀ ਆਵਾਮ ਅੱਗੇ ਅਪੀਲ ਕਰਦਾ ਜੀ, ਜੀ ਸਾਡੀ ਆਪਣੀ ਟੀਮ ਵਾਸਤੇ ਦੁਆ ਕਰੇ ਜੀ, ਵਰਲਡ ਕੱਪ 'ਚ ਠੀਕ ਹੈ। ਅਤੇ ਬਾਕੀ ਉਵੇਂ ਪੂਰੇ ਕਾਇਮ ਹੋ? ਬੜੀ ਦੇਰ ਤੋਂ ਲੋਕ ਤੁਹਾਨੂੰ ਦੇਖਦੇ ਆ ਰਹੇ ਨੇ, ਹਰ ਵਾਰੀ ਤੁਸੀਂ ਮਾਸ਼ਾਅੱਲਾ ਪੂਰੇ ਫਿੱਟ ਨਜ਼ਰ ਆਇਓ, ਐਤਕੀ ਵੀ ਪੂਰੀ ਆਪਣੇ ਆਪ 'ਤੇ ਉਮੀਦ ਹੈ ਜੀ? ਹਾਂਜੀ ਅੱਲਾਹ ਦਾ ਸ਼ੁਕਰ ਜੀ, ਆਪਣੀ ਟ੍ਰੇਨਿੰਗ 'ਤੇ ਮੁਤਮਿਨ ਜੀ, ਮਾਸ਼ਾਅੱਲਾ ਟ੍ਰੇਨਿੰਗ ਬਹੁਤ ਅੱਛੀ ਹੋਈ ਹੈ, ਡਾਇਟ ਵੀ ਸਾਡੀ ਬਹੁਤ ਅੱਛੀ ਹੈ, ਠੀਕ ਹੈ, ਸ਼ੁਕਰ ਅੱਲਾਹ ਦਾ ਆਪਣੀ ਟ੍ਰੇਨਿੰਗ 'ਤੇ ਮੁਤਮਿਨ। ਚਲੋ ਜੀ, ਥੱਲੇ ਬਹੁਤ ਮੈਸੇਜ ਆ ਰਹੇ ਨੇ ਤੁਹਾਡੇ ਵਾਸਤੇ, ਬੈਸਟ ਆਫ ਲੱਕ ਜੀ, ਅੱਲਾਹ ਪਾਕ ਤੁਹਾਨੂੰ ਇੱਜ਼ਤ ਦੇਵੇ। ਉਹ ਜੀ ਦੋ ਵੱਡੀਆਂ ਗੱਡੀਆਂ, ਸ਼ੇਰੇ ਪੰਜਾਬ ਲਾਲਾ ਬੈਦੁੱਲਾ ਕੰਬੋ ਦੇ ਨਾਲ, ਮੁਸ਼ਰਫ ਜੇ ਜੰਜਵਾ ਦੇ ਨਾਲ, ਵਿਕਾਸ ਭੱਟ, ਤਿੰਨੋਂ ਪਲੇਅਰ ਆ ਰਹੇ ਨੇ, ਇਹਨਾਂ ਤਿੰਨਾਂ ਦਾ ਇੰਟਰਵਿਊ ਕਰਾਉਣੇ ਤੁਹਾਡੇ ਨਾਲ। ਆ ਜਾਓ, ਵੀਡੀਓ ਨੂੰ ਸ਼ੇਅਰ ਕਰ ਦਿਓ ਮੇਰੇ ਵੀਰ, ਵੀਡੀਓ ਨੂੰ ਜਿਹੜੇ ਬੰਦੇ ਵੇਖ ਰਹੇ ਨੇ ਵੀਡੀਓ ਸ਼ੇਅਰ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ, ਬਰਾਏ ਮਿਹਰਬਾਨੀ ਵੀਡੀਓ ਸ਼ੇਅਰ ਕਰ ਦਿਓ ਜੀ। ਅਸਲਾਮ ਵਾਲੇਕੁਮ ਜੀ ਸਾਰਿਆਂ ਨੂੰ ਜੀ, ਮੁਸ਼ਰਫ ਭਾਅ ਜੀ ਕੀ ਹਾਲ ਹੈ, ਖੈਰੀਅਤ ਰਾਜੀ ਬਾਜੀ ਹੋ? ਤੁਹਾਡਾ ਵੀਰ ਬਰਾਰੀ ਦਾ ਸਰ, ਵਰਲਡ ਕੱਪ ਦੇ ਬਾਰੇ ਕੀ ਕਹਿਣਾ ਚਾਹੋਗੇ ਸਰ? ਬਿਸਮਿਲ੍ਲਾ ਰਹਿਮਾਨ ਰਹੀਮ, ਮਾਸ਼ਾਅੱਲਾ ਟੀਮ ਦੀ ਬਹੁਤ ਅੱਛੀ ਜਾ ਰਹੀ ਟ੍ਰੇਨਿੰਗ, ਅਤੇ ਇਨਸ਼ਾਅੱਲਾ ਕੋਸ਼ਿਸ਼ ਲਾਜ਼ਮੀ, ਇਨਸ਼ਾਅੱਲਾ ਵਰਲਡ ਕੱਪ ਵਿਨ ਕਰਕੇ ਪਾਕਿਸਤਾਨ ਗਿਫਟ ਦੇਵਾਂਗੇ। ਅੱਛਾ, ਇੰਡੀਆ ਦੀ ਟੀਮ ਵਾਸਤੇ ਬਿਲਕੁਲ ਪੂਰਾ ਤਿਆਰ ਹੋ, ਕੈਮ ਦੇਮ ਹੋ? ਉਹਨਾਂ ਦੀ ਟੀਮ ਆਣ ਕੇ ਮੈਚ ਖੇਡੇਗੀ, ਉਹਨਾਂ ਨੂੰ ਰੀਚ ਕਰਾਂਗੇ, ਉਹਦੇ ਹਿਸਾਬ ਨਾਲ ਪਲੈਨ ਕਰਾਂਗੇ। ਅੱਛਾ ਜੀ, ਇਨਸ਼ਾਅੱਲਾ। ਅਤੇ 9 ਤਰੀਕ ਤੋਂ ਮੈਚ ਸ਼ੁਰੂ ਹੋ ਰਹੇ ਨੇ, ਆਵਾਮ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਘਰ
ਜੀ ਬਹੁਤ ਪੂਰੀ ਦੁਨੀਆ ਨੂੰ ਇੱਕ ਮੈਸੇਜ ਦਿਓ ਕਿ ਪਾਕਿਸਤਾਨ ਇੱਕ ਪੁਰਅਮਨ ਮੁਲਕ ਹੈ ਸਪੋਰਟਸ ਦੇ ਲਿਹਾਜ਼ ਨਾਲ ਅਤੇ ਕਿੰਨੀ ਇੱਕ ਕਰਾਊਡ ਹੈ ਜੀ। ਠੀਕ ਹੋ ਗਿਆ ਮੁਸ਼ਰਫ ਭਾਈ, ਥੈਂਕ ਯੂ ਸੋ ਮਚ ਜੀ। ਨਾਲ ਮੌਜੂਦ ਨੇ ਸ਼ੇਰੇ ਪੰਜਾਬ ਲਾਲਾ ਬੈਦੁੱਲਾ ਕੰਬੋ, ਕਿਸੇ ਤਾਰੀਫ ਦੇ ਮੁਤਾਜ ਨਹੀਂ। ਲਾਲਾ ਜੀ, ਤੁਸੀਂ ਕਹਿਣਾ ਚਾਹੋਗੇ ਵਰਲਡ ਕੱਪ ਦੇ ਬਾਰੇ ਦੇ ਵਿੱਚ? ਬਿਸਮਿਲ੍ਲਾਹਿ ਰਹਿਮਾਨਿ ਰਹੀਮ। ਵਰਲਡ ਕੱਪ ਦੇ ਹਵਾਲੇ ਨਾਲ ਹੀਰਾ ਭਾਈ, ਸਾਡੀਆਂ ਮਾਸ਼ਾਅੱਲਾ ਬਹੁਤ ਅੱਛੀਆਂ ਤਿਆਰੀਆਂ ਚੱਲ ਰਹੀਆਂ। ਠੀਕ ਹੈ ਜੀ, ਟੀਮ ਸਾਡੀ ਫਿੱਟ ਆ। ਠੀਕ ਹੈ, ਲੜਕੇ ਸਾਰੇ ਫਿੱਟ ਨੇ, ਕੋਚ ਸਾਰੇ ਮੁਤਲੇ ਨੇ ਅਤੇ ਟੀਮ ਸਾਡੀ ਫਿੱਟ ਹੈ ਵਰਲਡ ਕੱਪ ਦੇ ਹਵਾਲੇ। ਅਤੇ ਮੈਂ ਇਹ ਪੁੱਛਣਾ ਚਾਹਾਂਗਾ, 9 ਤਰੀਕ ਤੋਂ ਵਰਲਡ ਕੱਪ ਸਟਾਰਟ ਹੈ, ਤੁਸੀਂ ਕਾਫੀ ਦੇਰ ਤੋਂ ਕੈਂਪ ਦੇ ਵਿੱਚ ਹੋ, ਬਾਕੀ ਮੈਚਿਸ ਵੀ ਖੇਡੇ ਨੇ, ਬਾਹਰ ਵੀ ਗਏ ਹੋ, ਇੰਡੀਆ ਵਰਲਡ ਕੱਪ ਵੀ ਖੇਡੇ ਨੇ, ਐਤਕੀ ਇੰਡੀਆ ਦੀ ਟੀਮ ਕੈਸੀ ਆ ਰਹੀ ਹੈ? ਥੋੜ੍ਹਾ ਜਿਹਾ ਆਵਾਮ ਪੁੱਛ ਰਹੀ ਹੈ ਕਮੈਂਟਾਂ ਦੇ ਵਿੱਚ ਬਹੁਤ ਜ਼ਿਆਦਾ। ਅਸੀਂ ਭਾਈ ਜਾਨ, ਅਸੀਂ ਇੰਡੀਆ ਦੀ ਟੀਮ ਨੂੰ ਮੱਦੇਨਜ਼ਰ ਨਹੀਂ ਰੱਖ ਕੇ ਟ੍ਰੇਨਾਂ ਕਰ ਰਹੇ, ਅਸੀਂ ਵਰਲਡ ਕੱਪ ਨੂੰ ਮੱਦੇਨਜ਼ਰ ਰੱਖ ਕੇ ਟ੍ਰੇਨਾਂ ਕਰ ਰਹੇ ਕਿ ਅਸੀਂ ਵਰਲਡ ਕੱਪ ਵਿਨ ਕਰਨਾ। ਅੱਛਾ, ਅਤੇ ਇਨਸ਼ਾਅੱਲਾ ਸਾਡਾ ਨਜ਼ਰੀਆ ਵੀ ਇਹ ਹੈ ਅਤੇ ਅੱਲਾਹ ਦੇ ਹੁਕਮ ਨਾਲ ਅਸੀਂ ਇਨਸ਼ਾਅੱਲਾ। ਚਲੋ ਠੀਕ ਹੈ, ਜਿਹੜੀ ਆਵਾਮ ਇਸ ਵਕਤ ਲਾਈਵ ਵੇਖ ਰਹੀ ਹੈ, ਉਹਨਾਂ ਨੂੰ ਕੀ ਪੈਗਾਮ ਦੇਣਾ ਚਾਹੋਗੇ? ਦੋਸਤਾਂ ਨੂੰ ਮੇਰੀ ਤਰਫੋਂ ਅਸਲਾਮ ਅਲੈਕੁਮ, ਅਤੇ ਸਾਡੇ ਵਾਸਤੇ ਦੁਆ ਕਰਿਓ ਸਾਰੀ ਟੀਮ ਵਾਸਤੇ, ਅੱਲਾਹ ਪਾਕ ਹਰ ਕਿਸੇ ਨੂੰ ਸੱਚ ਦੇਖ ਕੇ ਵਿਚਾਰੇ, ਅੱਲਾਹ ਪਾਕ ਉਹਨਾਂ ਨੂੰ ਸਾਡੀ ਟੀਮ ਨੂੰ ਹਿੰਮਤ ਦੇਵੇ ਵਰਲਡ ਕੱਪ ਜਿੱਤਣ ਦੀ ਔਰ ਅੱਛਾ ਪਰਫੋਰਮੈਂਸ ਕਰਨ ਦੀ। ਅਤੇ ਦੂਸਰੀ ਗੱਲ ਇਹ ਹੈ ਕਿ ਪਹਿਲੀ ਦਫਾ ਵਰਲਡ ਕੱਪ ਪਾਕਿਸਤਾਨ ਦੇ ਅੰਦਰ ਹੋ ਰਿਹਾ ਜੀ, ਅਤੇ ਬੜੀ ਖੁਸ਼ੀ ਦੀ ਗੱਲ ਹੈ। ਪਾਕਿਸਤਾਨ ਫੈਡਰੇਸ਼ਨ, ਪੰਜਾਬ ਸਪੋਰਟਸ ਬੋਰਡ, ਉਹਨਾਂ ਦੀ ਕਾਸ਼ਾਂ ਦੇ ਨਾਲ ਇਹ ਪਾਕਿਸਤਾਨ 'ਚ ਪਹਿਲੀ ਦਫਾ ਜੀ, ਪਹਿਲੀ ਦਫਾ ਆਜ਼ਾਦ ਦੀ ਗੱਲ ਜੀ ਆਪਣੇ ਵਾਸਤੇ। ਸਾਡੀ ਰਿਕੁਐਸਟ ਵੀ ਸਮਝ ਲਓ, ਪਿਆਰ ਸਮਝ ਲਓ ਕਿ ਵਰਲਡ ਕੱਪ ਦੇ ਗਰਾਊਂਡ ਦੇ ਪੰਜਾਬ ਸਟੇਡੀਅਮ ਦੇ ਅੰਦਰ ਲਾਹੌਰ 9 ਤਰੀਕ ਨੂੰ ਮੈਚ ਸ਼ੁਰੂ ਹੋ ਰਿਹਾ, ਉੱਥੇ ਪਹੁੰਚੋ, ਆਪਣਾ ਕੀਮਤੀ ਵਕਤ ਕੱਢ ਕੇ ਆਪਣੀ ਟੀਮ ਦੀ ਸਪੋਰਟ ਕਰੋ ਜੀ, ਇਨਸ਼ਾਅੱਲਾ ਆਣਗੇ ਜੀ ਸਾਰੇ। ਫਿਰ ਗੁਜਰਾਤ ਦੇ ਅੰਦਰ ਮੈਚ ਹੋ ਰਿਹਾ ਵਾ ਜੀ, ਉੱਥੇ ਲੋਕਾਂ ਨੂੰ ਰਿਕੁਐਸਟ ਹੈ ਕਿ ਉੱਥੇ ਲੋਕ ਜਿੰਨੇ ਵੀ ਸ਼ੌਕ ਦੇ ਨਾਲ ਆਪਣਾ ਜਿੰਨੇ ਵੀ ਲਵਰ ਨੇ ਕਬੱਡੀ ਦੇ ਜੀ ਜੀ, ਉਹ ਵੀ ਉੱਥੇ ਆਣ ਕੇ ਇੰਜੋਏ ਕਰਨ, ਔਰ ਫੈਸਲਾਬਾਦ ਦੇ ਅੰਦਰ ਜਿਹੜਾ ਕਬੱਡੀ ਦਾ ਸਾਡੇ ਪਾਕਿਸਤਾਨ ਦਾ ਗੜ੍ਹ ਗਿੜਿਆ ਜਾਂਦਾ ਕਬੱਡੀ ਦਾ, ਉਹਦੇ ਅੰਦਰ 12 ਔਰ 13 ਆਪਣਾ ਮੈਚ ਹੋ ਰਹੇ ਨੇ ਜੀ, 12-13 ਅਤੇ ਸਾਡੇ ਫੈਸਲਾਬਾਦ ਦੇ ਸ਼ੈਕੀਨ ਜਿੰਨੇ ਵੀ ਉਹਨਾਂ ਅੱਗੇ ਵੀ ਆਪਣਾ ਅਪੀਲ ਹੈ ਕਿ ਉਹ ਵੀ ਹੁੰਮਾ ਕੇ ਨਾ ਜੀ। ਬਹੁਤ ਮਿਹਰਬਾਨੀ ਲਾਲਾ ਜੀ, ਬਹੁਤ ਬਹੁਤ ਸ਼ੁਕਰੀਆ, ਆਵਾਮ ਵੱਲੋਂ ਬਹੁਤ ਪਿਆਰ ਆ ਰਿਹਾ ਜੀ। ਬਹੁਤ ਸ਼ੁਕਰੀਆ ਜੀ ਸਾਰਿਆਂ ਦਾ ਇੰਨਾ ਪਿਆਰ ਕਰਨ ਦਾ, ਅਤੇ ਹੀਰਾ ਭਾਈ ਤੁਹਾਡਾ ਵੀ ਬੜਾ ਸ਼ੁਕਰੀਆ, ਕੋਈ ਮਸਲਾ ਨਹੀਂ ਸਰ, ਸਫ਼ਰ ਕਰਕੇ ਆਏ ਜੇ ਇੱਥੇ ਲਾਹੌਰ ਜੀ। ਕੋਈ ਗੱਲ ਨਹੀਂ ਜਨਾਬ, ਥੈਂਕ ਯੂ ਜੀ, ਕੋਈ ਮਸਲਾ ਨਹੀਂ, ਕੋਈ ਮਸਲਾ ਨਹੀਂ ਜੀ। ਇੱਧਰ ਖੱਬੀ ਸਾਈਡ 'ਤੇ ਭਾਈ ਵਕਾਸ ਭੱਟ ਸਾਹਿਬ, ਸਲਾਮ ਕਰ ਦਿਓ ਜੀ ਆਵਾਮ ਨੂੰ, ਕੀ ਹਾਲ ਚਾਲ ਹੈ ਜੀ? ਠੀਕ ਹੋ, ਫਿੱਟ ਹੋ, ਕੈਮ ਹੋ ਪੂਰੇ? ਬਿਲਕੁਲ ਫਿੱਟ ਫਾਟ ਜੀ। ਕੋਈ ਪੈਗਾਮ ਆਵਾਮ ਨੂੰ, ਆਪਣਾ ਮੈਸੇਜ ਤੁਹਾਡੇ ਫੈਨਸ ਨੂੰ? ਬਸ ਜੀ, ਸਾਡੇ ਵਾਸਤੇ ਦੁਆ ਕਰੋ, ਅੱਲਾਹ ਪਾਕ ਸਾਨੂੰ ਫਤਿਹ ਦੇ, ਬਸ ਇਹ ਮੈਸੇਜ। ਚਲੋ ਮਿਹਰਬਾਨੀ, ਜਿਉਂਦੇ ਰਹੋ, ਸਲਾਮਤ ਰਹੋ ਜੀ, ਅੱਲਾਹ ਪਾਕ ਤੁਹਾਨੂੰ ਇਸ ਤਰ੍ਹਾਂ ਬਖਸ਼ੇ ਜੀ। ਜੀ ਵੀਰ ਜੀ, ਹੁਣ ਮੇਰੀ ਵਾਰੀ ਆ ਗਈ ਤੁਹਾਡੇ ਕਮੈਂਟ ਪੜ੍ਹਨ ਦੀ, ਕਿਉਂਕਿ ਪਲੇਅਰ ਤਕਰੀਬਨ ਸਾਰੇ ਭੁੱਤ ਗਏ ਨੇ, ਕੋਈ ਰਹਿ ਗਿਆ ਤਾਂ ਮੈਨੂੰ ਮੈਸੇਜ ਦੱਸ ਦਿਓ, ਮੇ ਬੀ ਮੈਨੂੰ ਯਾਦ ਨਹੀਂ ਹੈ। ਅਤੇ ਅਗਰ ਕਿਸੇ ਪਲੇਅਰ ਨੇ ਮਿਲਣਾ, ਆਉਣਾ, ਟੀਮ ਕੋਲ ਆਓ, ਉਹਨਾਂ ਦੀ ਹੌਸਲਾ ਅਫਜ਼ਾਈ ਕਰੋ, ਆ ਕੇ ਮਿਲੋ ਇੱਥੇ ਆਪਣਾ ਪੰਜਾਬ ਸਪੋਰਟਸ ਬੋਰਡ ਕਜ਼ਾਫੀ ਸਟੇਡੀਅਮ ਦੇ ਵਿੱਚ ਟੀਮ ਹੈ, 9 ਤਰੀਕ ਨੂੰ ਇਹਨਾਂ ਦਾ ਪਹਿਲਾ ਮੈਚ ਹੈ। ਮੈਂ ਤੁਹਾਡਾ ਵੀਰ ਅਬਰਾਰ ਹੀਰਾ, ਕਬੱਡੀ ਕਮੈਂਟੇਟਰ, ਇਨਸ਼ਾਅੱਲਾ ਤੁਹਾਨੂੰ ਰਹਿਬਰ ਹੈ, ਹਰ ਖਬਰ ਦਿੰਦਾ ਰਹਾਂਗਾ, ਔਰ ਇਨਸ਼ਾਅੱਲਾ ਤੁਹਾਨੂੰ ਹਰ ਮੈਚ ਪੂਰੇ ਇਸ ਪੇਜ 'ਤੇ ਵੀ ਲਾਈਵ ਦਿਖਾਉਣਗੇ, ਔਰ ਕਮੈਂਟਰੀ ਦੇ ਇਨਸ਼ਾਅੱਲਾ ਅੱਲਾ ਦੇ ਹੁਕਮ ਨਾਲ ਜਦੋਂ ਵੀ ਜਗਾਵਾਂਗੇ ਜਿੰਨੇ ਜੋਗੇ ਆਇਆਂ ਜੀ। ਅਤੇ ਉੱਧਰ ਚੌਧਰੀ ਸ਼ਾਫੀ ਹੁਸੈਨ ਸਾਹਿਬ ਬੈਠੇ ਨੇ, ਰਾਣਾ ਸਰੋਵਰ ਸਾਹਿਬ ਬੈਠੇ, ਤਾਰ ਵਈ ਜੱਟ ਸਾਹਿਬ ਬੈਠੇ ਨੇ, ਖਾਸ ਮੀਟਿੰਗ ਚੱਲ ਰਹੀ ਹੈ ਵਰਲਡ ਕੱਪ ਦੇ ਹਵਾਲੇ ਦੇ ਨਾਲ, ਕਿਉਂਕਿ ਬਾਕੀ ਟੀਮ ਆ ਰਹੀਆਂ ਨੇ, ਉਹਨਾਂ ਦਾ ਰਹਿਸ਼ ਦਾ ਬੰਦੋਬਸਤ, ਖਾਣ ਪੀਣ ਦਾ ਬੰਦੋਬਸਤ। ਅੱਛਾ ਜੀ, ਜ਼ਮਾਨ ਬੰਦੇਸ਼ਾ ਸਾਹਿਬ ਆ ਗਏ ਨੇ ਜੀ, ਨਫੀਜ਼ ਗੁਜਰ ਘੱਟ ਟੁਰ ਗਿਆ ਜੀ, ਆਏਗਾ ਕੱਲ੍ਹ ਨੂੰ, ਗੁਲਾਮ ਦਸਤਗੀਰ ਭਾਈ, ਅੱਛਾ ਜੀ ਤਨਵੀਰ ਢਿੱਲੂ ਸਾਹਿਬ, ਅਹਿਮਦ ਇਸ਼ਤਿਆਕ, ਮਾਸ਼ਾਅੱਲਾ ਕਾਸ਼ਫ ਗੁਜਰ, ਨਫੀਸ ਗੁਜਰ ਜੀ ਉਹ ਘੱਟ ਟੁਰ ਗਿਆ, ਫੈਸਲ ਮੁਸ਼ਤਾਕ ਭਾਈ, ਸ਼ਾਨੀ ਬਸਰਾ ਦਾ ਇੰਟਰਵਿਊ ਹੋ ਗਿਆ ਜੀ, ਅਹਿਮਦ ਸਈਦ ਢਿੱਲੂ, ਅੱਲਾ ਸਭ ਕੋ ਸਲਾਮਤ ਰੱਖੇ ਜੀ, ਆਮੀਨ ਆਮੀਨ ਆਮੀਨ। ਅਹਿਮਦ ਜ਼ਫਰ ਢਿੱਲੂ ਸਾਹਿਬ, ਅਲੀ ਵੜਾਈ ਦਾ ਵੀ ਇੰਟਰਵਿਊ ਹੋ ਗਿਆ ਜਨਾਬ, ਫੈਸਲ ਮਾਸ਼ਾਅੱਲਾ ਜੀ ਅੱਲਾ ਬਾਗ ਸਲਾਮਤ ਰੱਖੇ, ਥੈਂਕ ਯੂ ਸੋ ਮੱਚ। ਮੁਹੰਮਦ ਫੈਸਲ, ਇਬਰਾਰ ਹੀਰਾ ਜ਼ਿੰਦਾਬਾਦ, ਪੰਜਾਬ ਸਪੋਰਟਸ ਜੀ, ਬਹੁਤ ਸ਼ੁਕਰੀਆ ਮੁਹੰਮਦ ਫੈਸਲ ਬਾਈ, ਸ਼ੁਕਰੀਆ ਤੁਹਾਡੀ ਮੁਹੱਬਤਾਂ ਦਾ। ਰਾਜਾ ਬਿਸ਼ਾਰਤ ਸਾਹਿਬ ਜਿਹੜੇ ਇਸ ਪੇਜ ਦੇ ਐਡਮਨ ਨੇ, ਹੈੱਡ ਨੇ ਕਬੱਡੀ ਸ਼ਾਨ ਪੰਜਾਬੀਆਂ ਦੇ, ਮੈਂ ਉਹਨਾਂ ਦਾ ਦਿਲ ਦੀਆਂ ਤਾਹ ਗਰਾਈਆਂ ਤੋਂ ਸ਼ੁਕਰੀਆ ਅਦਾ ਕਰਦਾ ਜਨਾਬ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ। ਔਰ ਅਫਜ਼ਾਲ ਧੋਤੜ ਸਾਹਿਬ, ਸਾਧੁੱਲਾ ਜੱਟ ਅਤੇ ਭੱਟੋ, ਬਿਲਕੁਲ ਜਨਾਬ ਇਹ ਦੋ ਰਹਿ ਗਏ, ਮੈਂ ਕਰਾਉਂਦਾ ਇਹਨਾਂ ਦਾ ਇੰਟਰਵਿਊ ਤੁਹਾਡੇ ਨਾਲ। ਮੌਸਮ ਚੀਫ ਮੁਹੰਮਦ ਜਵੇਦ, ਅਲੀ ਮਾਨ ਵਿਨਿੰਗ, ਥੈਂਕ ਯੂ ਸੋ ਮੱਚ। ਬਿਲਾਲ ਲਾਲ ਖਾਨ, ਮੁਹੰਮਦ ਜਵੇਦ, ਹੈਲੋ ਜੀ, ਬਿਸ਼ਾਰਤ ਅਲੀ ਦਿਲ ਭੇਜਿਆ ਸਰ ਸਾਡੇ ਵੱਲੋਂ ਟੂ ਜਨਾਬ, ਮੁਹੰਮਦ ਜਵੇਦ, ਜ਼ਮਾਨ ਬੰਦੇ ਸ਼ਾਹ, ਮਲਕ ਬਿਨਿਆਮੀਨ, ਉਹ ਇਹ ਤਾਂ ਰਹਿ ਗਿਆ ਸਰ, ਗੁਲਾਮ ਹੁਸੈਨ ਜੀ, ਤੂਰ ਜੀ, ਜੁਨੇਦ ਜੀਰਾ, ਸ਼ੁਕਰੀਆ ਸ਼ੁਕਰੀਆ ਸਭ ਦੋਸਤਾਂ ਦਾ ਸ਼ੁਕਰੀਆ। ਵੀਡੀਓ ਨੂੰ ਯਾਰ ਸ਼ੇਅਰ ਕਰ ਦਿਓ, ਉਸਮਾਨ ਗੁਜਰ ਭਾਈ ਵੀਡੀਓ ਸ਼ੇਅਰ ਕਰ ਦਿਓ, ਮਲਕ ਜਵੇਦ ਸਾਹਿਬ, ਬਿਸ਼ਾਰਤ ਸਾਹਿਬ, ਵੀਡੀਓ ਸਰ ਜਿੰਨੀ ਹੋ ਸਕਦੀ ਹੈ ਜਨਾਬ
शेयर कर दियो जी। अपना मलिक साहब जरा उठो जी, उठो भैन, आयो जी, आवाम की बड़ी फरमाइश आ रही है जी। ए आ गया जी तालब चौधरी साहब, ए देखो तुहाडे थले बहुत जिक्र हो रहा है, सलाम पेश कर दियो जी। अस्सलाम वालेकुम, की हाल चाल है सारे वीरां दा, कितना ठीक जी। अच्छा मलिक साहब, तुसी इस वक्त लाहौर हो, बड़ा प्यारा मौसम है माशाला, हां जी मौसम रवे वर्ल्ड कप तक, और उस तो बाद हर तैयारियां फुल ने, ट्रेनिंग तुहाडी मुकम्मल है, 9 तरीक नूं पहला मैच है अपना पाकिस्तान दा इत्थे हो रहा है, ते की कहना चाहोगे वर्ल्ड कप दे बारे? हाँ साड़ी आवाम यही अपील आ फैनां नूं, फ्रेंडां नूं, दोस्तां नूं, भरावां नूं, भी सारे साडे लई दुआ करो, अल्लाह पाक सानूं कामयाब करे ते असीं कप जीतीए। अच्छा ते इंडिया दी टीम वास्ते किद्दां, पूरे फिट हो कैम? हाँ इंशाल्लाह पूरे कैम हो। चलो ठीक है, ते अस्तां थोड़ियां टिकटॉक घट बनाउणियां, वर्ल्ड कप तों बाद बनाउणियां आपां, ठीक आ। चलो जी, टिकटॉक स्टार जी साडा वीर, तेरा बहुत बंदिआं ने पुछिआ मैं की करां, कहिंदे बकाया लैणा, नहीं नहीं पूछा, बड़ा पूछा। ए साडा वीर जी बस हाथ लाओ, अच्छा जी होर सब खैर मैर जी। ए साधुल्ला जट रह गया जी, बिलाल मोहसिन ढिल्लू रह गया, इन्हां नाल तुहाडी गलबात कराने आ वीर। वीडियो शेयर कर दिओ जनाब, सारे वीर वीडियो शेयर कर दिओ। ए जी साडे वीर साधुल्ला जट और नाल बिलाल मोहसिन ढिल्लू साहब, की हाल है जी? अस्सलाम वालेकुम, ठीक हो, राजी बाजी हो जी? वर्ल्ड कप आ रहा भाई, बिलाल की कहना चाहोगे आवाम नूं, 9 तरीक नूं पहला मैच है, तैयारी किदां वा, ते वर्ल्ड कप दे बारे की तुहाडा की ज़ेहन है जी? वीर मैं तुहाडे सामणे सारे मुंडे कर रहे हां। अच्छा कौन दी नाल कैंप कर रहे हैं? माशाल्लाह इस टाइम ते सारी टीम ही फिट है। इंडिया दे बारे, इंडिया वास्ते बिल्कुल तैयार हो? मेन तो वीरे इवेंट वास्ते टाइम कर रहे हैं, टीम में उधर में खेलेंगे। अच्छा साधुल्ला भाई, तुसी कुछ कहना चाहो अपने फैन फॉलोअरां नूं, कोई पैगाम देना चाहोगे, वो आके लाइव मैच वेखण या घर बैठ के टीवी ते वेखण, एड्डा वड्डा इवेंट हो रहा है? ते इही आखांगे कि जी जिन्ने साडे भरा ने, जिन्ने फैन ने, जिन्ने भी मुसलमान भरा ने, साडे हक अंदर सारे दुआ करन, जिन्ने भी अल्लाह पाक इज्जत दवे, जिथे जिथे भी बैठे, कोई सऊदीया दुबई किते भी बैठे है, हाँ जी बहुत दुनिया प्यार करदी है, ते सारे साडे वास्ते दुआ करे, पाकिस्तान दुआ करे, सारी मावां भैणां दुआवां करन, इंशाल्लाह सारी टीम वास्ते अल्लाह पाक सारयां नूं सट पिट तों बचाए। ਬੜੀ ਅੱਛੀ ਬਾਤ ਕੀਤੀ ਇਨਸ਼ਾਅੱਲਾ, ਅੱਲਾ ਪਾਕ ਅਸੀਂ ਜਿੱਤਾਂਗੇ ਇਨਸ਼ਾਅੱਲਾ, ਟ੍ਰੇਨਿੰਗ ਸਾਡੀ ਬਹੁਤ ਆ। ਕੀ ਬਾਤ ਹੈ, ਕੀ ਬਾਤ ਹੈ, ਇੱਜ਼ਤ ਜ਼ਿਲਤ ਮਾਰ ਮਾਲਕ ਦੇ ਆਖਾ ਜੀ, ਵਾਤ ਇਜ਼ੁ ਮੰਤਾ ਸ਼ਾ ਵਾਤ ਜ਼ਿਲੁ ਮੰਤਾ ਸ਼ਾ, ਵੋ ਜਿਸੇ ਚਾਹੇ ਨਵਾਜ਼ ਦੇ, ਬਹੁਤ ਮਿਹਰਬਾਨੀ, ਸ਼ੁਕਰੀਆ, ਪਾਕਿਸਤਾਨ ਜ਼ਿੰਦਾਬਾਦ। ਠੀਕ ਹੈ ਦੋਸਤੋ, ਮੋਹਸਨ ਜਮਾਲ ਸਾਹਿਬ ਵੀਡੀਓ ਸ਼ੇਅਰ ਕਰੋ, ਭਾਈ ਵਿਕਾਸ ਜੱਟ ਸਾਹਿਬ ਵੀਡੀਓ ਸ਼ੇਅਰ ਕਰੋ, ਜਨਾਬ ਦੋਸਤੋ ਵੀਡੀਓ ਸ਼ੇਅਰ ਕਰੋ, ਸਾਰੇ ਦੋਸਤ ਵੀਡੀਓ ਸ਼ੇਅਰ ਕਰੋ, ਰਾਸ਼ਿਦ ਖਾਨ, ਬਸ ਜਵੇਦ ਜਨਾਬ, ਸ਼ਾਨੀ ਜੱਟ, ਜਿਹੜੇ ਦੋਸਤ ਨੇ ਵੀਡੀਓ ਸ਼ੇਅਰ ਕਰੋ ਜੀ। ਰਾਜਾ ਬਿਸ਼ਾਰਤ ਸਾਹਿਬ ਬਹੁਤ ਬਹੁਤ ਸ਼ੁਕਰੀਆ, ਤੁਹਾਡੇ ਲਾਈਕ ਕਿੰਨੇ ਤੁਸੀਂ ਮੈਨੂੰ ਭੇਜ ਰਹੇ ਹੋ, ਇਹ ਤੁਹਾਡੀਆਂ ਮੁਹੱਬਤਾਂ ਨੇ ਜਨਾਬ, ਇਸ ਕਾਬਲ ਸਮਝਿਆ। ਖਾਨ ਅਮਜਦ ਸਾਹਿਬ, ਸ਼ਬੀਰ ਸਵੀਟਸ ਬੈਕਰੀ ਵਾਲੇ, ਤੁਹਾਡਾ ਡੱਬਾ ਮੈਨੂੰ ਅੱਜ ਨਜ਼ਰ ਆਇਆ ਹੈ ਅਮਜਦ ਖਾਨ ਸਾਹਿਬ, ਅੱਜ ਡੱਬਾ ਪਿਆ ਸੀ ਅੰਦਰ। ਆਸਫ ਯਕੂਬ ਚੀਮਾ ਸਾਹਿਬ, ਚੇਅਰਮੈਨ ਆਫ ਛੋਨ ਵਾਲਾ ਬੰਗਲਾ ਜਨਾਬ, ਅੱਲਾ ਪਾਕ ਫਤਿਹ ਦੇ। ਆਤਫ ਯਕੂਬ ਚੀਮਾ, ਬੈਲਜੀਅਮ ਵਾਲੇ ਰਾਇਲ ਕਿੰਗ ਯੂ ਐਸ ਏ ਕਬੱਡੀ ਕਲੱਬ, ਉਹਨਾਂ ਦੇ ਬ੍ਰਾਦਰ ਆਸਫ ਯਕੂਬ ਚੀਮਾ ਸਾਹਿਬ, ਹਾਸਲਪੁਰ ਤੋਂ ਛੋਨ ਵਾਲੇ ਬੰਗਲੇ ਤੋਂ ਜਨਾਬ ਲਾਈਵ ਵੇਖ ਰਹੇ ਨੇ, ਬਹੁਤ ਸ਼ੁਕਰੀਆ ਜਨਾਬ। ਆਬਿਦ ਬੈਦਾ ਸਾਹਿਬ ਔਰ ਵਕਾਸ ਅਲੀ, ਮਾਸ਼ਾਅੱਲਾ ਥੈਂਕ ਯੂ। ਫੈਸਲ ਮੁਸ਼ਤਾਕ, ਕੌਣ ਕੌਣ ਸੇ ਪਲੇਅਰ ਖੇਲੇਂਗੇ? ਯੇ ਅਭੀ ਕੱਲ ਫੈਸਲਾ ਹੋਗਾ ਭਾਈ, ਕੌਣ ਕੌਣ ਸੇ ਪਲੇਅਰ ਕੀ ਸਿਲੈਕਸ਼ਨ ਹੋਤੀ ਹੈ ਅਭੀ ਆਈ ਡੋਂਟ ਨੋ, ਕੁਛ ਵੀ ਨਹੀਂ ਕਹਾ ਜਾ ਸਕਤਾ। ਜਵੇਦ ਅਖਤਰ, ਤਬੱਸ਼ਰ ਜੱਟ ਵੀ ਰੋਸ਼ਨੀ ਡਾਲੋ, ਤਬੱਸ਼ਰ ਜੱਟ ਆਇਆ ਵਾ? ਨਹੀਂ ਉਹ ਨਹੀਂ ਆਇਆ, ਮੈਨੂੰ ਨਜ਼ਰ ਤਾਂ ਨਹੀਂ ਆਇਆ। ਤਰਾਰ ਪਰਦੇਸੀ ਅਲੀ ਵੜੈਚ, ਤਰਾਰ ਪਰਦੇਸੀ ਅਲੀ ਵੜੈਚ ਆਇਆ ਖਲੋਤਾ ਜੀ, ਮੇਰੇ ਲਾਗੇ ਹੀ ਹੈ। ਮੋਹਸਨ ਚੀਫ ਸ਼ੁਕਰੀਆ, ਵੀਡੀਓ ਭਾਅ ਜੀ ਸ਼ੇਅਰ ਕਰ ਦਿਓ, ਮੇਰੀ ਇੱਕ ਰਿਕੁਐਸਟ ਹੈ, ਪਾਕਿਸਤਾਨ ਵਾਸਤੇ ਇਸ ਵਰਲਡ ਕੱਪ ਵਾਸਤੇ ਪਹਿਲੀ ਦਫਾ ਹੋ ਰਿਹਾ, ਪਲੀਜ਼ ਜਿਹੜੇ ਬੰਦੇ ਵੇਖ ਰਹੇ ਹੋ, ਤੁਹਾਡਾ ਕੁਝ ਨਹੀਂ ਜਾਣਾ, ਸਿਰਫ ਇੱਕ ਵਾਰੀ ਕਲਿੱਕ ਕਰਨਾ, ਵੀਡੀਓ ਸ਼ੇਅਰ ਕਰ ਦਿਓ, ਬਹੁਤ ਬਹੁਤ ਸ਼ੁਕਰੀਆ, ਆਪਣਾ ਖਿਆਲ ਰੱਖਿਓ, ਫਿਰ ਇਨਸ਼ਾਅੱਲਾ ਕੱਲ੍ਹ ਦੁਬਾਰਾ ਲਾਈਵ ਹੋਵਾਂਗੇ, ਦੁਆਵਾਂ 'ਚ ਯਾਦ ਰੱਖਿਓ, ਮੈਂ ਤੁਹਾਡਾ ਵੀਰ ਆਪਣਾ ਇਬਰਾਰ ਹੀਰਾ ਕਬੱਡੀ ਕਮੈਂਟੇਟਰ, ਰੱਬ ਤੁਹਾਨੂੰ ਸਾਰਿਆਂ ਨੂੰ ਸਲਾਮਤ ਰੱਖੇ, ਔਰ ਅੱਲਾ ਪਾਕ ਅੱਲਾ ਤਾਲਾ ਦੀ ਰਹਿਮਤ ਦੇ ਨਾਲ ਅਸੀਂ ਇਹ ਟੂਰਨਾਮੈਂਟ ਵਿਨ ਕਰੀਏ, ਵਰਲਡ ਕੱਪ ਸਾਡੀ ਝੋਲੀ 'ਚ ਪਵੇ, ਝੰਡਾ ਪੂਰੀ ਦੁਨੀਆ ਵਿੱਚ ਲਹਿਰਾਵੇ ਪਾਕਿਸਤਾਨ ਦਾ, ਔਰ ਕਬੱਡੀ ਪਾਇੰਦਾਬਾਦ, ਪਾਕਿਸਤਾਨ ਜ਼ਿੰਦਾਬਾਦ। ਆਪਣਾ ਖਿਆਲ ਰੱਖਿਓ, ਸਾਰੇ ਵੀਰ ਵਰਲਡ ਕੱਪ 'ਤੇ ਹੁੰਮ ਹਮਾ ਕੇ ਪਹੁੰਚੋ, ਦੋਸਤਾਂ ਨੂੰ ਵੀ ਲੈ ਕੇ ਆਓ, ਜਿਹੜੇ ਨਹੀਂ ਆ ਸਕਦੇ ਆਊਟ ਆਫ ਕੰਟਰੀ 'ਚ ਬੈਠੇ ਨੇ, ਉਹ ਲਾਈਵ ਵੇਖਣ, ਬਹੁਤ ਬਹੁਤ ਸ਼ੁਕਰੀਆ, ਥੈਂਕ ਯੂ ਸੋ ਮੱਚ, ਲਵ ਯੂ ਆਲ, ਕਬੱਡੀ ਲਵਰ, ਸਲਾਮਤ ਰਹੋ ਜੀ।